ਸਾਰਿਆਂ ਨੂੰ ਮੇਰੇ ਭਰੋ ਪਿਆਰ ਭਾਈ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਕ੍ਰੈਵਟਸ ਨਾਲ ਰਿਲੇਟਡ ਤੁਹਾਨੂੰ ਮੈਂ ਵੀਡੀਓ ਪਾ ਰਿਹਾ। ਮੈਂ ਇਹਦੇ ਵਿੱਚ ਕੋਈ ਇਹਨੂੰ ਕ੍ਰੈਵਟ ਕਹਿੰਦਾ, ਕੋਈ ਇਹਨੂੰ ਨੈਕ ਸਕਾਰਫ ਕਹਿੰਦਾ, ਕੋਈ ਸਕਾਊਟ ਸਕਾਰਫ ਕਹਿੰਦਾ ਜੀ। ਇਹਦੇ ਜਿਹੜੀ ਆਪਣੇ ਕੋਲ ਅਵੇਲੇਬਿਲਟੀ ਆ, ਇੱਕ ਤਾਂ ਲੈਂਥ ਵਾਈਜ਼ ਕ੍ਰੈਵਟਸ ਅਵੇਲੇਬਲ ਆ, ਇੱਕ 30x30 ਇੰਚੀ ਦਾ ਕ੍ਰੈਵਟ ਅਵੇਲੇਬਲ ਆ, ਵੈਲਕਰੋ ਦੇ ਵਿੱਚ ਇੱਕ ਅਵੇਲੇਬਿਲਟੀ ਆ, ਇੱਕ 40x40 ਇੰਚੀ ਦੇ ਸਾਟਨ ਤੇ ਸਿਲਕ ਆਪਣੇ ਕੋਲ ਬੋਥ ਅਵੇਲੇਬਲ ਆ। ਇਹਨੂੰ ਆਪਾਂ ਨੈਕ ਦੇ ਵਿੱਚ ਕਿੱਦਾਂ ਸੈਟਅਪ ਕਿੱਦਾਂ ਕਰਨਾ, ਲਾਉਣਾ ਕਿੱਦਾਂ ਆ, ਅਗਲੀ ਵੀਡੀਓਜ਼ ਦੇ ਵਿੱਚ ਤੁਹਾਨੂੰ ਮੈਂ ਇਹਨੂੰ ਕਿੱਦਾਂ ਪਲੇਸ ਕਰਨਾ ਤੇ ਟਾਈਮ ਟੂ ਟਾਈਮ ਅੱਗੇ ਹੋਰ ਵੀਡੀਓ ਦੇ ਵਿੱਚ ਟਾਈ ਨੂੰ ਕਿੱਦਾਂ ਬੰਨਣ ਦਾ ਹੋਰ ਮੈਂ ਵੀਡੀਓਜ਼ ਪਾਉਂਗਾ। ਪਲੀਜ਼ ਲਾਈਕ, ਸ਼ੇਅਰ ਐਂਡ ਫੋਲੋ ਮੀ ਔਨ ਇੰਸਟਾਗ੍ਰਾਮ। ਥੈਂਕ ਯੂ।